Yeah, ji. Sade kor mehman buzurg makala nigar tashreef laake aaye hain. Unhan da naam hai Raja Rasalu, shair, adib, kahani nigar, safarnama nigar, office secretary on Pakistan Writers Guild Punjab de, secretary Pakistan Punjabi Adabi Board Lahore, editor Punjabi Adab Lahore, sare qaumi akhbarat de kaayna de mazabeen chhap de, is ilawa Mahanama Lehra, Mahanama Punjabi International, Mahanama Saver International, te kai digar jaraid de bhi editorship kar den, and kai kitaban chhap chukiyan, jise ka Loriya, Punjab de Lok Geet, Awajai, Sawane Umri, Dr. Nazir Marhoom, Punjabi di ek kitab jehdi ke 7vi jamaat tak padhai jandi hai, Punjab Textbook Board ne nasi murattab karwai hai. Meri guzarish hai janab Raja Rasalu sahab se ki stage utte tashreef laavan. اپنا مقالہ پیش کرن محترم مکرم جناب راجہ رسالو صاحب بسم اللہ الرحمن الرحیم میں قربان جنہ نے باہو رکھیا قدم اگیرے ہو جناب صدر مہمان خصوصی میرے بزرگوں دوستوں سجنوں بیویوں میں سب تو پہلا گندارا ہند کو بورڈ پاکستان دے آگواں دا دلی مبارک باد پیش کرنا کہ انہاں اے پہلا خوبصورت قدم اٹھا کے پہلی ہند کو کانفرنس عالمی کانفرنس کروائی میری دعا ہوئے کہ گندارا ہند کو بورڈ دے آگو اپنے دوجیاں پروگراماں وچ بھی کامیاب ہون ادھے تو بعد میں لاہور دے وسنیکاں شاعراں ادیباں تے دانشوراں والوں پشاور دے شاعراں ادیباں تے سوجواناں لئی پیار محبت تے خلوص دا پیغام لے کے آیا ہاں میں بورڈ دے آگواں دا ڈاڈا شکر گزار ہاں کہ انہاں اے خوبصورت محفل سجا کے اے موقع دتا کہ پورے پاکستان دے ادیب برادری ہک جا تے اکٹھی ہوئے ایک دوجے دیاں گلاں سنیاں تے اپنی اپنی گل کیتی میرا کئی دوستاں نال ختم پتراں رہی غائبانہ تعارف سیگا اج انہاں نوں ملن دا وی موقع ملیا ایدے لئی میں ایک باری پھر گندارا ہند کو بورڈ دے آگواں دا بہت شکر گزار ہاں جناب والا جتھوں تک ساڈیاں پاکستانی زباناں ہند کو پشتو سندھی پنجابی بلوچی براہوی کشمیری دے دا تعلق ہے انہاں ساریاں زباناں دی جے ماں ہک نہیں گی تے پھر اے ماسیاں دیاں ضرور ن پر پاکستان دیاں زباناں تھوڑا بہت لہجے دا اتے رسم الخط دا فرق ہے ہور کوئی گل نہیں گی دنائے والا انگریز حکمراناں جتھے ساڈے نال ہور بہت ظلم کیتے اتے انہاں سانوں ایک سازش دے تحت اپنی زباناں تو بھی دور رکھیا سانوں انگریزی فرانسیسی جرمنی تے پتہ نہیں ہور کی پڑھایا پر اسی ہند کو پشتو سندھی پنجابی بلوچی براہوی اے زباناں نہ پڑھ سکے اس ہند کو دیاں لوک داستاناں سندھی لوک گیت بلوچی شاعری تے پنجابی دے ٹولے مائیے سیدھے سامنے ساڈے تک نہ پڑھ سکے اے سب کچھ انگریزی راہیں ساڈے تک اپڑیا ہن رب سچے دی مہربانی ہے کہ ساڈے دوست ہند کو پشتو سندھی بلوچی پنجابی تے دوجیاں پاکستانی زباناں دے ترجمے کردے ہن تے اسی ایک دوجے دے نیڑے ہوندے جانے ہاں تے ایدے وچ اللہ میاں ہور وعدہ کرسی دنائے والا باہر بیٹھے ہوئے نادواں نام نہاد سوجوان آخدے ہن جے بہت ساریاں زباناں چند سالاں بعد ختم ہو جاتاں تے وڈیاں وڈیاں زباناں چھوٹیاں زباناں نوں اپنے اندر سبو لین گیاں استاد دامن مرحوم فرماؤندے نے او دا پت ہاں اودے تو دودھ مانگنا میری بھکھ اودی چھاتی تاندی رہے گی انہاں چیر پنجابی نہیں مر سکدی جنہاں چیر پنجابن کوئی جاندی رہے گی اے تسی اے دے وچ ہند کو لا سکدے ہو اے ساریاں زباناں ماواں ایک جہاز وچ جے بٹھا کے سمندر وچ ڈوب دتیاں جان
ਤੇ ਜੇ ਇੱਕ ਮਾਂ ਵੀ ਕਿਸੇ ਤਰ੍ਹਾਂ ਬਚ ਗਈ ਤੇ ਪਾਕਿਸਤਾਨੀ ਜ਼ੁਬਾਨਾਂ ਨਹੀਂ ਮਰਨਗੀਆਂ, ਨਹੀਂ ਮਰਨਗੀਆਂ। ਇਸੇ ਲਈ ਇਹ ਪਾਕਿਸਤਾਨ ਦੀਆਂ ਅਸਲੀ ਵਾਰਸ ਇਹ ਹੀ ਜ਼ੁਬਾਨਾਂ ਬਣ ਅਤੇ ਇਹਦੇ ਇਹ ਹੀ ਸਾਡੀ ਜਿੰਦ ਜਾਨ ਹਨ ਅਤੇ ਇਹਨਾਂ ਉੱਤੇ ਸਾਨੂੰ ਮਾਣ ਹੈ। ਦਰਾਏ ਵਾਲਾ ਇਹਨਾਂ ਪਾਕਿਸਤਾਨੀ ਜ਼ੁਬਾਨਾਂ ਦੇ ਸ਼ਾਇਰ, ਅਦੀਬ, ਸੂਝਵਾਨ ਆਪਣੇ ਆਪਣੇ ਇਲਾਕੇ ਵਿੱਚ ਆਪਣੀ ਆਪਣੀ ਸੋਚ, ਆਪਣੀ ਆਪਣੀ ਅਕਲ ਅਤੇ ਫਿਕਰ ਰੱਖਦੇ ਹਨ। ਇਹਦੇ ਨਾਲ ਨਾਲ ਉਹ ਇੱਕ ਦੂਜੇ ਵਾਂਗ ਸੋਚਦੇ ਨੇ, ਉਹਨਾਂ ਦੇ ਖਿਆਲਾਤ ਇੱਕ ਦੂਜੇ ਨਾਲ ਮਿਲਦੇ ਨੇ, ਇੱਥੋਂ ਤੱਕ ਕਿ ਕਈ ਵਾਰੀ ਅਲਫਾਜ਼ ਵੀ ਇੱਕ ਦੂਜੇ ਨਾਲ ਮਿਲਦੇ ਹਨ। ਪੰਜਾਬੀ ਜ਼ਬਾਨ ਦੇ ਇੱਕ ਮੰਨੇ ਪਰਮੰਨੇ ਸ਼ਾਇਰ ਉਸਤਾਦ ਅੱਲਾ ਦਿੱਤਾ ਸਾਬਰ ਮਰਹੂਮ ਫਰਮਾਉਂਦੇ ਨੇ, ਖਿਦਮਤ ਕੌਮ ਦੀ ਸਮਝ ਕੇ ਕਲਮ ਫੜਨਾ, ਮੈਂ ਤਾਂ ਮਰਨਾ ਹੈ ਜ਼ਿੰਦਾ ਕਲਾਮ ਰਹੇਗਾ, ਉਹ ਮਰਨ ਜੋਗਿਆ ਕਿਸੇ ਦੇ ਲਈ ਮਰ ਜਾ, ਤੈਨੂੰ ਯਾਦ ਕਰਦਾ ਖਾਸੋ ਆਮ ਰਹੇਗਾ, ਦੌਲਤਮੰਦਾ ਕੁਝ ਕੌਮ ਦੀ ਕਰ ਖਿਦਮਤ, ਉਹ ਜਦ ਤੱਕ ਰਹੀ ਦੁਨੀਆ ਤੇਰਾ ਨਾਮ ਰਹੇਗਾ, ਸਾਬਰ ਯਾਦ ਨਹੀਂ ਰਹਿਣਾ ਸਈਦ ਸਹਿਗਲ ਚੇਤੇ ਮਾੜਿਆਂ ਨੂੰ ਗੰਗਾ ਰਾਮ ਰਹੇਗਾ। ਇਹਨਾਂ ਵਿਚਾਰਾਂ ਨੂੰ ਮਿੱਟੀ ਦੇ ਬੁੱਤ ਦੇ ਖਾਲਕ ਉਸਤਾਦ ਆਗਾ ਮੁਹੰਮਦ ਜੋਸ਼ ਇੰਜ ਉਡੀਕਦੇ ਨੇ, ਦੌਲਤ ਦੇ ਮਾਲਕ ਕੰਨ ਖੋਲ੍ਹ ਕੇ ਸੁਣ, ਦੌਲਤ ਤੇਰੀ ਜਾਂ ਤੇਰੇ ਪਿਓ ਦੀ ਨਹੀਂ, ਇਹ ਬੇਪਰ ਪਰਵਾਸ ਦਿਨ ਰਾਤ ਕਰਦੀ, ਇਹ ਪਾਬੰਦ ਪਰੀ ਕਿਸੇ ਦਿਓ ਦੀ ਨਹੀਂ, ਬੇਵਫਾ ਚਲਾਕ ਬੇਬਾਕ ਬੋਲੇ ਭੁੱਖ ਕੁੱਕੜ ਪੱਲਾ ਅਤੇ ਕਿਉ ਦੀ ਨਹੀਂ, ਕੁਝ ਤਕਸੀਮ ਕਰ ਅਤੇ ਵਕਤ 'ਤੇ ਮਾਰਿਆਂ 'ਤੇ। ਪੰਜਾਬੀ ਜ਼ਬਾਨ ਦੇ ਇੱਕ ਹੋਰ ਸ਼ਾਇਰ ਦਾ ਸ਼ੇਰ ਮੁਰਾਦਾ ਫਰਮਾਓ, ਕਈਆਂ ਮੁੱਦਤਾਂ ਦੇ ਖੁੱਲ੍ਹੇ ਬੰਦ ਬੂਹੇ ਸਾਨੂੰ ਰੱਜ ਕੇ ਅੱਜ ਪਿਆਲ ਸਾਕੀ, ਭਾਂਡਾ ਨਹੀਂ ਜੇਕਰ ਬੇਸ਼ੱਕ ਨਾ ਹੋਵੇ ਸਾਨੂੰ ਬੁੱਕ ਦੇ ਨਾਲ ਪਿਆਲ ਸਾਕੀ। ਅਤੇ ਉਸਤਾਦ ਆਗਾ ਮੁਹੰਮਦ ਜੋਸ਼ੂਰੀ ਫਰਮਾਉਂਦੇ ਨੇ, ਚੁੱਲੂ ਵਿੱਚ ਮੈਂ ਪਿਦਾ ਸਾਕੀ, ਨਹਿੰਗੀ ਤੱਕ ਕੇ ਆਪਣਾ ਗਲਾਸ ਰੱਖਾਂ। ਇਸ ਤਰ੍ਹਾਂ ਹੋਰ ਵੀ ਬੇਸ਼ੁਮਾਰ ਮਸਾਲਾਂ ਨੇ ਜਿਹੜੀਆਂ ਦਿੱਤੀਆਂ ਜਾ ਸਕਦੀਆਂ ਨੇ। ਜਨਾਏ ਵਾਲਾ ਬਾਬਾ ਉਰਦੂ ਮੌਲਵੀ ਅਬਦੁੱਲਾ ਕੋਰੀ ਫਰਮਾਉਂਦੇ ਨੇ, ਉਰਦੂ, ਫਾਰਸੀ ਅਤੇ ਅਰਬੀ ਮੋਮਨਾਂ ਦੀਆਂ ਜ਼ੁਬਾਨਾਂ ਨੇ, ਬਾਕੀ ਸਾਰੀਆਂ ਜ਼ੁਬਾਨਾਂ ਕਾਫਰਾਂ ਦੀਆਂ ਜ਼ੁਬਾਨਾਂ ਨੇ। ਸੁਭਾਨ ਅੱਲਾ, ਜਨਾਬੇ ਸਦਰ, ਮੇਰੇ ਬਜ਼ੁਰਗੋ, ਰੱਬ ਸੱਚੇ ਦਾ ਲੱਖ ਲੱਖ ਸ਼ੁਕਰ ਹੈ ਕਿ ਪਾਕਿਸਤਾਨ ਉੱਥਾਂ ਬਣਿਆ ਜਿੱਥਾਂ ਕਾਫਰਾਂ ਦੀਆਂ ਜ਼ੁਬਾਨਾਂ ਬੋਲੀਆਂ ਜਾਂਦੀਆਂ ਨੇ। ਇਹ ਗੋਸ਼ਾ ਆਫੀਅਤ ਸਾਕੂ ਉੱਥਾਂ ਨਸੀਬ ਹੋਇਆ ਜਿੱਥਾਂ ਕਾਫਰਾਂ ਦੀਆਂ ਜ਼ੁਬਾਨਾਂ ਬੋਲੀਆਂ ਜਾਂਦੀਆਂ ਹਨ, ਅਤੇ ਪਾਕਿਸਤਾਨ ਉੱਥੇ ਨਹਿੰਗਾ ਬਣਿਆ ਜਿੱਥੇ ਬਕੌਲ ਮੌਲਵੀ ਅਬਦੁੱਲਾ ਕੋਰਾਂ ਦੇ ਦੁੱਧ ਧੋਤੀਆਂ ਜ਼ਬਾਨਾਂ ਬੋਲੀਆਂ ਜਾਂਦੀਆਂ ਨੇ। ਦਿਨਾਰ ਵਾਲਾ ਪਾਕਿਸਤਾਨ ਉੱਥਾਂ ਬਣਿਆ ਜਿੱਥਾਂ ਦੇ ਸੂਫੀ ਸ਼ਾਇਰ ਹਜ਼ਰਤ ਅਹਿਮਦ ਅਲੀ ਸਾਈ, ਖੁਸ਼ਹਾਲ ਕਾਂ ਖਟਕ, ਆਗਾ ਮੁਹੰਮਦ ਜੋਸ਼, ਰਹਿਮਾਨ ਬਾਵਾ, ਹਜ਼ਰਤ ਬਾਬਾ ਫਰੀਦ, ਬਾਬਾ ਬੁੱਲੇ ਸ਼ਾਹ, ਸ਼ਾਹ ਹੁਸੈਨ, ਹਜ਼ਰਤ ਸੁਲਤਾਨ ਬਾਹੂ, ਮੀਆਂ ਮੁਹੰਮਦ ਬਖਸ਼, ਖਾਜਾ ਗੁਲਾਮ ਫਰੀਦ, ਮੌਲਵੀ ਲਤਫ ਅਲੀ ਬਹੌਲਪੁਰੀ, ਹਜ਼ਰਤ ਸੱਚਲ ਸਰਮਸਤ, ਹਜ਼ਰਤ ਸ਼ਾਹ ਲਤੀਫ ਬਟਾਈ, ਜਾਮ ਦੁਰਕ ਵਰਗੇ ਸ਼ਾਇਰ, ਇਹਨਾਂ ਸ਼ਾਇਰਾਂ ਪਿਆਰ, ਮੁਹੱਬਤ, ਖਲੂਸ ਦੀ ਦੌਲਤ ਲੋਕਾਂ ਵਿੱਚ ਵੰਡੀ। ਪਾਕਿਸਤਾਨ ਉੱਥਾਂ ਬਣਿਆ ਜਿੱਥਾਂ ਦੇ ਸ਼ਾਇਰਾਂ ਰੱਬ ਰਸੂਲ ਦਾ ਨਾਂ ਅਤੇ ਪੈਗਾਮ ਸ਼ਹਿਰ ਸ਼ਹਿਰ ਅਤੇ ਗਰਾਂ ਗਰਾਂ 'ਚ ਅਪੜਾਇਆ, ਅਤੇ ਇਹ ਇਨਸ਼ਾਅੱਲਾ ਇਹ ਸਿਲਸਿਲਾ ਜਾਰੀ ਰਹਾ ਸੀ। ਦਿਨਾਂ ਵਾਲਾ ਗੰਦਾਦਾ ਹਿੰਦ ਬੋਰਡ ਦੇ ਆਗੂ ਆਖਦੇ ਹਨ, ਗੰਦਾਦਾ ਦਾ ਮਕਸਦ ਹਿੰਦਕੋ ਦੀ ਸਮਾਜੀ, ਸਕਾਫਤੀ, ਅਦਬੀ ਤਰੱਕੀ ਅਤੇ ਹਿੰਦਕੋ ਵਾਨ ਕੌਮ ਦੇ ਹਕੂਕ ਦਾ ਤਹਫਜ਼ ਅਤੇ ਇਨਸਾਫ ਦਾ ਅਸੂਲ ਸੀ, ਤਾਂ ਕਿ ਅੱਲਾ ਤਾਲਾ ਸਾਡੇ ਸੀ ਰਾਜ਼ੀ ਹੋਵੇ। ਇਹਦੇ ਤੋਂ ਇਲਾਵਾ ਉਹਨਾਂ ਦੇ ਲੰਬਸ ਨਵੇਂ ਪ੍ਰੋਗਰਾਮ ਹਨ, ਉਹ ਕਿਤਾਬਾਂ ਛਾਪਦੇ ਹਨ, ਹੋਰ ਕਿਤਾਬਾਂ ਛਾਪ ਸਨ, ਹਿੰਦਕੋ ਜ਼ਬਾਨ ਦੀ ਤਰੱਕੀ ਅਤੇ ਵਾਧੇ ਲਈ ਦਿਨ ਰਾਤ ਕੋਸ਼ਿਸ਼ਾਂ ਕਰ ਰਹੇ ਹਨ। ਜਨਾਬ ਵਾਲਾ ਇਹ ਠੀਕ ਹੈ, ਚੰਗੇ ਕੰਮ ਕਰਨ ਲੱਗਿਆਂ ਬੜੀਆਂ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਸਿੱਧੇ ਰਾਹ ਉੱਤੇ ਤੁਰਨ ਲੱਗਿਆਂ ਰਾਹਾਂ ਦੇ ਕੰਕਰ ਪੱਥਰ ਅਤੇ ਇੱਟਾਂ ਰੋੜੇ ਇਨਸਾਨ ਦਾ ਰਾਹ ਡੱਕ ਕੇ ਖਲੋ ਜਾਂਦੇ ਹਨ, ਪਰ ਮੇਰਾ ਈਮਾਨ ਹੈ ਜੇ ਕੰਮ ਕਰਨ ਦਾ ਜਜ਼ਬਾ ਹੋਵੇ, ਇਨਸਾਨ ਦੀ ਨੀਯਤ ਨੇਕ ਹੋਵੇ, ਅਤੇ ਰਾਹਾਂ ਦੇ ਇਹ ਇੱਟਾਂ ਰੋੜੇ ਇਨਸਾਨ ਨੂੰ ਜੀਆਂ ਨੂੰ ਪੈ ਆਖਦੇ ਨੇ। ਮੈਂ ਉਸਤਾਦ ਦਾਮਨ ਮਰਹੂਮ ਦੇ ਇਸ ਟੁਕੜੇ ਨਾਲ ਤੁਹਾਡੇ ਕੋਲੋਂ ਇਜਾਜ਼ਤ ਮੰਗਦਾ। ਬੰਦਾ ਕਰੇ ਤਾਂ ਕੀ ਨਹੀਂ ਕਰ ਸਕਦਾ,
ਮੰਨਿਆ ਵਕਤ ਵੀ ਤੰਗ ਤੋਂ ਤੰਗ ਆਉਂਦਾ ਹੈ, ਰਾਂਝਾ ਤਖ਼ਤ ਹਜ਼ਾਰਿਓਂ ਟੁੱਟੇ ਤੇ ਸਹੀ, ਪੈਰਾਂ ਹੇਠ ਸਿਆਲਾਂ ਦਾ ਛੰਗ ਆਉਂਦਾ ਹੈ।